महाराज ने ताइयों कह रहत प्यारी मुझको सिख प्यारा नाहे। रहत ज्यादा प्यारी है तुहानू हले महाराज के सुभा का नहीं पता है। तुहानू मैं दसा बड़े ढंग नाल गेड़ा खवाउंदे आ पता ही नहीं लगता। मुड़ के एक बारी तख्त श्री हजूर साहब के हैड पुजारी की गल करदा, बहुत पुरानी गल दसदा, एवें बस अंदर सेवा करन वाला जती सती हुंदा बहुत झाक हो गया बस किसी चेहरे वल अंदर चक्री जी घूम गई माड़ी जी संभल गया। पर रोज दसवें पातशाह आउंदे ने उत्थे जिथे तख्त साहब है शस्त्रां दे कोल रोज आउंदे आ, दो दो घंटे सजदे भी आके संगत का भी ख्याल कर, आए ही नहीं हफ्ता ना आए महाराज। वो जी वो तो तरलो मच्छी होवे वो तो डिग डिग जावे, क्यों वो दर्शनां दी तो आनंद ही वखरा। मरन वाला हो गया, सिर फटन वाला हो गया, सारिया ने बेनती की भी चलो महाराज बख्श लो भी गलती हो, कहने नहीं चंगी तरह निचोड़ देना एक बारी मुड़ के ना गलती करूंगा। ये महाराज जी तो फिर ऊ नहीं कुछ कहते, थोड़ा बुलाना नहीं झिड़कना नहीं, तुसी कहने मेरी कड़ा लत्त भन लो, वह तो यही जी लत्त भनदा मुड़ के लत्त लाउंदा ही नहीं, अगले ने दोनों लत्तां ही नहीं लाउंदा, कहना जा फिर सौ जन्म बिना लत्तां तो ही कट हो डर के रहो। माड़ी माड़ी गलतियां उत्ते बहुत कुछ हो जाता, बहुत कुछ हो जाता। तुसी कहने भी साडा की बिगाड़ लो, कोई जेड़ा वह बिगाड़ता ना बस रब ही राखा। अभी तो इन्ना डरते भी महाराज की बनूंगा, थोड़े सामने खड़ना ही बहुत औखा। थर हर कंप है बाला जीओ ना जानो क्या करसी पियो। मैं तो सारे देख देख के मैं लगता हों भी ये खड़ूगा जाके महाराज उरे की जवाब दऊगा, उत्थे की करता फिर उरे खड़ना ही बहुत औखा उत्थे। इस करके इस मर्यादा नूं महाराज जी पहल दिंदे ने भी मर्यादा दे विच होके चलो तो हुणे ही फल लै लो। बड़ा लंबा समा थोनू कुछ करन दी लोड़ नहीं। ये चीज मैं उत्थे एक तां सांभ के रखी मर्यादा अखंड पाठां ने। एक बाबा जी कहिंदे आ माई वाड़ा इत्थे बाहर लिखिया सी बाबा जी दे माता जी दा नाम बीबी भोली कौर एक रतन कौर। मैं ये कौन कहते बाबा जी की भैन सी वड्डी। उत्थे कहिंदे 24 घंटे ही दो तीन माइयां मूल मंत्र कर दियां ही रहिंदियां। हुण इन्ने गुरुद्वारे आ तुहाडे पिंडां दे विच, सवेरे एक बार प्रकाश किया ग्रंथी सिंह की तनखाह थोड़ी होंगी, फिर वह रौला दे जांदा फिर कद इधर जाता कद इधर जाता, शाम नूं फिर वह सुख आसन कर दिंदा रह रास करके। पर यह चीज है कि किसी भी गुरुद्वारे विच कोई ये नहीं है भी इत्थे बहुत मूल मंत्र हुंदा, इत्थे गुरमंत्र हुंदा, इत्थे अखंड पाठ साहब हुंदा, कुछ नहीं है। जे हुंदा भी है तां उह मर्यादा च नहीं हुंदा। देखो ऐ हुंदे सच्चियां ते खरियां कहिंदे ना, कौड़ियां कौड़ियां गल्लां जिहियां इह भैड़ियां लगदियां तुहानूं, उह कहिंदे अखंड पाठ हुंदे ने। मैं 25 साल श्रोमणी कमेटी लाए ने, थोड़े नहीं होंगे 25 साल। मेरी हैड ग्रंथी होने ड्यूटी सी रात में, मैं मैनेजर पाठी चैक कर जाते कई बार छापा मार लेना, जाके मैनेजर ने उत्ते खेस जहा लै लेना फिर दिखा, कहने क्या नहीं है सुत्ता पे हूँ की करिए। मैं कहता हूँ खंडन ही है पाठ, कहते यार जे करा जे इन हिलाया हो रौला पै जाना, फिर आपकी इज्जत को बचाने के मारे उन्होंने जगा जगू के आ जाना। बहुत सारिया गलतियां मैं फड़दा रहा, बहुत सारा कुछ करता रहा, मैं कहा फायदा तो कोई है नहीं, अगले का तो इन्ने पैसे लग गए उत्थे। किते भी पाठी पाठ करता वो जो सौ जाता है जो कोई गलती करता ज फिर वो देखो गल मैं याद आ गई, संत बाबा चेत सिंह जी हो बुढ़ा दल दे, उस वक्त ये इधरों जा रहे थे राजस्थान के एरिए चो, जब हिसार वाले पासे खंडर जे च सारा दल उतरिया तो बाबा जी भी उतर गए। उत्थे रात में प्रेत आ गया भाई 12 बजे, कहा बाबा जी चंगा तुसी आ गए उधार कर दो मेरा पाठ कर दो।
ਕਹਿੰਦੇ ਭਾਈ ਇਹਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰੋ। ਕਹਿੰਦੇ ਮਹਾਰਾਜ ਕਰਿਓ, ਜਰਾ ਸਿੰਘਾਂ ਨੂੰ ਕੈੜੇ ਰੱਖ ਕੇ ਮਰਿਆਦਾ 'ਚ ਹੀ ਕਰਿਓ ਸਾਰਾ। ਕਹਿੰਦੇ ਫਿਰ ਨਿਸ਼ਾਨੀ, ਕਹਿੰਦੇ ਉਹ ਜਦ ਤੁਸੀਂ ਕੜਾਹ ਪ੍ਰਸ਼ਾਦ ਆਲੇ 'ਚ ਰੱਖ ਦਿਓ, ਮੈਂ ਚੱਕ ਕੇ ਲੈ ਜੂੰ। ਭਾਈ ਇਹ ਨਿਸ਼ਾਨੀ ਹੈ ਮੇਰੇ ਤਰਨ ਦੀ। ਉਹ ਜਦ ਪ੍ਰਸ਼ਾਦ ਚੱਕਿਆ ਹੀ ਨਾ ਉਹਨੇ, ਰਾਤ ਨੂੰ ਫੇਰ ਆ ਗਿਆ। ਬਾਬਾ ਜੀ ਕਹਿੰਦੇ ਤੂੰ ਗਿਆ ਨਹੀਂ। ਕਹਿੰਦੇ ਤੁਹਾਡਾ ਇੱਕ ਪਾਠੀ ਰੌਲ ਤੋਂ ਪਹਿਲਾਂ ਬਾਥਰੂਮ ਗਿਆ ਸੀਗਾ, ਉਹਦੇ ਬਸਤਰ ਨੂੰ ਪਿਸ਼ਾਬ ਲੱਗ ਗਿਆ ਸੀ, ਉਹ ਪਾਠ ਤੁਹਾਡਾ ਸਿਰੇ ਨਹੀਂ ਲੱਗਿਆ, ਤਾਂ ਮੈਂ ਇੱਥੇ ਹੀ ਫੇਰ ਰਹਿ ਗਿਆ। ਹੁਣ ਤੁਸੀਂ ਆਪੇ ਦੱਸ, ਇਹੀ ਭਾਈ ਰਣਧੀਰ ਸਿੰਘ ਦੀ ਪੁਸਤਕ ਪੜ੍ਹੋ। ਭਾਈ ਰਣਧੀਰ ਸਿੰਘ ਜੀ ਨੇ ਵੀ ਪਾਠ ਬੁਰਹਾਨਪੁਰ ਕੀਤਾ ਸੀ, ਪ੍ਰੇਤ ਨੇ ਉੱਥੇ ਵੀ ਇਹੀ ਗੱਲ ਕਹੀ ਸੀ ਵੀ ਪਾਠੀ ਬਾਥਰੂਮ ਕਰਕੇ ਬਾਅਦ ਦੇ ਵਿੱਚ ਫਿਰ ਇਹ ਕਿਰਿਆ ਠੀਕ ਨਹੀਂ ਰਹੀ। ਭਾਈ ਰਣਧੀਰ ਸਿੰਘ ਜੀ ਨੇ ਪਾਠੀਆਂ ਨੂੰ ਕਿਹਾ ਵੀ ਨਹਾਉਣ ਤੋਂ ਪਹਿਲਾਂ ਬਾਥਰੂਮ ਜਾਣਾ, ਨਹਾ ਕੇ ਸਿੱਧਾ ਆ ਕੇ ਤਾਬਿਆ ਬਹਿਣਾ, ਬਾਥਰੂਮ ਨਹੀਂ ਜਾਣਾ। ਹੁਣ ਜੇ ਆਪਾਂ ਇਹ ਗੱਲਾਂ ਕਰਦੇ ਹਾਂ ਸੰਗਤ ਨਾਲ, ਬਹੁਤ ਸਾਰੇ ਲੋਕ ਇਹਨਾਂ ਗੱਲਾਂ ਨੂੰ ਮਖੌਲ ਕਰਦੇ ਆ, ਫਿਰ ਸਾਨੂੰ ਹੁੰਦਾ ਵੀ ਇਹ ਕਈ ਕੁ ਸਾਲਾਂ ਨੂੰ ਜਾ ਕੇ ਡਿੱਗੂਗਾ। ਹੁਣ ਕਈ ਲੋਕ ਜਿਹੜੇ ਸਾਨੂੰ 10 ਸਾਲ ਪਹਿਲਾਂ ਮਖੌਲ ਕਰਦੇ ਸੀ, 20 ਸਾਲ ਪਹਿਲਾਂ, ਹੁਣ ਉਹ ਸਿਰ ਜਿਹਾ ਸਿੱਟ ਕੇ ਤੁਰੇ ਫਿਰਦੇ ਆ। ਉਹ ਗੱਲ ਤਾਂ ਸਹੀ ਸੀ, ਬਣਿਆ ਬੁਣਿਆ ਦਾ ਕੁਛ ਵੀ ਨਹੀਂ ਹੈ, ਬਣਨਾ ਬੁਣਨਾ ਕੁਛ ਨਹੀਂ, ਆਸ ਨਾ ਰੱਖਿਓ ਬਾਲੀ। ਇਹ ਮਰਿਆਦਾ ਦੇ ਉੱਤੇ ਜਦ ਤੱਕ ਤੁਸੀਂ ਨਹੀਂ ਆਉਂਦੇ ਤੁਹਾਡਾ ਬਣਨਾ ਨਹੀਂ ਕੁਛ, ਇਹ ਮੇਰੀ ਗੱਲ ਪੱਕੀ ਆ ਵੀ ਤੁਹਾਨੂੰ ਕੋਈ ਰਾਹ ਨਹੀਂ ਦੇਣਾ ਕਿਸੇ ਨੂੰ। ਜਾਂ ਤਾਂ ਤੁਸੀਂ ਗ੍ਰਿਸਤੀ ਹੋ ਤਾਂ ਤੁਹਾਡੀ ਥੋੜ੍ਹੀ ਜਿਹੀ ਲਿਹਾਜ਼ ਹੁੰਦੀ ਆ। ਜਿਹੜੇ ਬਿਹਿੰਗਮ ਸਿੰਘ ਨੇ ਨਾ, ਬਿਹਿੰਗਮ ਜਿਹੜੇ ਨੇ, ਜਿਹਨੇ ਸ਼ਾਦੀ ਨਹੀਂ ਕਰਾਈ, ਦਲਾਂ ਦੇ ਵਿੱਚ ਰਹਿੰਦੇ ਨੇ ਜਾਂ ਫੌਜ ਆਪਣੀ, ਇਹ ਤਾਂ ਦੇਖੋ ਜੋ ਜਿਹੜੇ ਸਿੰਘਾਂ 'ਤੇ ਕਿਰਪਾ ਹੈ, ਜਿਹੜਾ ਬਸਤਰ ਪੈਰਾਂ 'ਤੇ ਲੈਣਾ ਇੱਥੇ ਤੱਕ ਉਹ ਅੱਡ ਹੁੰਦਾ, ਜਿਹੜਾ ਸਿਰ 'ਤੇ ਲੈਣਾ ਇੱਥੇ ਤੱਕ ਉਹ ਅੱਡ ਹੁੰਦਾ। ਆਹ ਬਸਤਰ ਇੱਧਰ ਨਹੀਂ ਲੈਣਾ, ਆਹ ਇੱਧਰਲਾ ਇੱਧਰ ਨਹੀਂ ਲੈਣਾ, ਇੰਨੀਆਂ ਇੰਨੀਆਂ ਸਖਤੀਆਂ ਇਹਨਾਂ ਕੰਮਾਂ 'ਚ। ਪਰ ਤੁਹਾਨੂੰ ਗ੍ਰਿਸਤੀ ਹੋਣ ਕਰਕੇ ਸਾਰੀਆਂ ਚੀਜ਼ਾਂ ਮਾਫ਼ ਕਰ ਦਿੰਦੇ, ਬਹੁਤ ਗੱਲਾਂ ਤੁਹਾਨੂੰ ਮਾਫ਼ ਹੈ। ਚੱਲ ਕੋਈ ਨਹੀਂ ਭਾਈ ਗ੍ਰਿਸਤੀ ਹੈ, ਕੋਈ ਨਹੀਂ ਭਾਈ ਗ੍ਰਿਸਤੀ ਹੈ, ਨਿਤਨੇਮ ਅੱਗੇ ਪਿੱਛੇ ਕਈ ਵਾਰ ਹੋ ਜਾਂਦਾ। ਕਹਿੰਦੇ ਭਾਈ ਕੋਈ ਨਹੀਂ, ਗ੍ਰਿਸਤੀਆਂ ਨੂੰ ਕੰਮ ਜ਼ਿਆਦਾ ਹੋ ਜਾਂਦੇ ਕਈ ਵਾਰ। ਅਤੇ ਇਸ ਕਰਕੇ ਪਹਿਲਾਂ ਤਾਂ ਇਸ ਗੱਲ ਉੱਤੇ ਹੀ ਆ ਕਿ ਉੱਥੇ ਇੱਕ ਚੀਜ਼ ਸਾਂਭ ਕੇ ਰੱਖੀ, ਤੁਸੀਂ ਸਾਰੇ ਸਿਆਣੇ ਬਣ ਜਾਓ, ਇੱਕ ਬੈਠ ਕੇ ਗੁਰਮਤਾ ਕਰ ਲਓ। ਇਹ ਤਾਂ ਸ੍ਰੀ ਅਕਾਲ ਤਖ਼ਤ ਸਾਹਿਬ ਅਤੇ ਮਾਤਾ ਪਾਸ਼ ਇੱਕ ਪਿੰਡ ਇੱਕ ਗੁਰਦੁਆਰਾ, ਮੈਂ ਵੀ ਇਸੇ ਹੱਕ 'ਚ ਇੱਕ ਪਿੰਡ। ਇਹ ਮੈਂ ਉਦੋਂ ਪਹਿਲਾਂ ਦਾ ਰੌਲਾ ਪਾਉਣਾ ਵੈਸੇ ਵੀ ਇੱਕ ਗੁਰਦੁਆਰਾ, ਕਿਉਂ ਮੈਂ ਇੱਧਰ ਬਰਨਾਲੇ ਦੇ ਇਲਾਕੇ 'ਚ, ਹੁਣ ਵੀ ਜਥੇਦਾਰ ਜੀ ਉੱਥੇ ਹੈਗੇ ਨੇ ਚੂੰਗਾ ਪਿੰਡ ਵਾਲੇ ਬਲਦੇਵ ਸਿੰਘ ਹੋਣੀ, ਉਹ ਕਥਾ 'ਤੇ ਸਾਦੇ ਹੀ ਰਹਿੰਦੇ। ਮੈਂ ਜਥੇਦਾਰ ਜੀ ਕਿੰਨੇ ਪਿੰਡ ਆ ਗੁਰਦੁਆਰੇ ਆਪਣੇ ਪਿੰਡ 'ਚ, ਕਹਿੰਦੇ ਇੱਕੋ ਹੀ ਰੱਖਿਆ, ਆਪਾਂ ਦੋ ਬਣਨੇ ਹੀ ਦਿੱਤੇ। ਉਹ ਪਹਿਲਾਂ ਦੀ ਗੱਲ ਹੈ। ਆਹ ਤਾਂ ਹੁਣ ਸ਼੍ਰੋਮਣੀ ਕਮੇਟੀ ਦਾ ਹੁਣ ਮਤਾ ਪਾਇਆ ਮੈਂ ਬਹੁਤ, ਕਹਿੰਦਾ ਦੇਖੋ ਗਿਆਨੀ ਜੀ ਇਹਦਾ ਫਾਇਦਾ ਪਤਾ ਕੀ ਹੈ, ਸਾਰਾ ਪਿੰਡ ਉਰੇ ਮੱਥਾ ਟੇਕਣ ਆਉਂਦਾ, ਲਾਈਨ ਲੱਗੀ ਹੋਈ ਰਹਿੰਦੀ ਹੈ, ਬੇਅਦਬੀ ਕਿਵੇਂ ਕਰ ਜੂ ਕੋਈ। ਇੱਕ ਕਹਿੰਦੇ ਸਾਡੇ ਹੈੱਡ ਗ੍ਰੰਥੀ ਆ, ਉਹਨੂੰ 32 ਸਾਲ ਹੋ ਗਏ ਖੁੱਲ੍ਹੇ ਗੱਫੇ ਦਿੰਦੇ। 8 ਗੁਰਦੁਆਰੇ ਆ, 8 ਗੁਰਦੁਆਰਿਆਂ 'ਚ 1000-1000 ਰੁਪਏ ਗ੍ਰੰਥੀ ਤੋਂ 8000 ਹੋ ਗਿਆ। ਤੁਸੀਂ ਇੱਕ ਗੁਰਦੁਆਰਾ ਬਣਾ ਕੇ ਇੱਕ ਗ੍ਰੰਥੀ ਨੂੰ ਹੀ 10000 ਦੇ ਦਿਓ, ਰੱਖੋ ਟਕਸਾਲੀ ਸਿੰਘ, ਪੁੱਛ ਲਓ ਵੀ ਮਰਿਆਦਾ ਤੈਨੂੰ ਸਾਰੀ ਆਉਂਦੀ ਹੈ। ਜੇ ਮਰਿਆਦਾ ਨਹੀਂ, ਇੰਨੇ ਇੰਨੇ ਗੁਰਦੁਆਰੇ ਬਣਾ ਕੇ ਫਿਰ ਉਹ ਚਲੇ ਜਾਂਦੇ ਆ। ਫਿਰ ਮੈਂ ਬਹੁਤ ਕੁਛ ਦੇਖਿਆ, ਤੁਸੀਂ ਆਖੋਗੇ ਵੀ ਸ਼ਹਿਰ 'ਚ ਵੀ ਆਏ ਹੁੰਦੇ। ਸਾਡੇ ਗੁਰਦੁਆਰਾ ਪਟਿਆਲੇ ਸੀ ਇੱਕ, ਉੱਥੇ ਮੈਂ ਕਈ ਸਾਲ ਕਥਾ 4 ਸਾਲ ਕੀਤੀ ਆ। ਮੈਨੂੰ ਗ੍ਰੰਥੀ ਨੇ ਕਿਹਾ ਵੀ ਬਾਬਾ ਜੀ ਆਪ ਪ੍ਰਧਾਨ ਨੂੰ ਕਹੋ ਜਾਲੀ ਵਾਲੇ ਦਰਵਾਜ਼ੇ ਤਾਂ ਲਵਾ ਦੇਵੇ। ਮੈਂ ਕੀ ਗੱਲ, ਕਹਿੰਦਾ ਦਿਨੇ ਇੱਕ ਕੁੱਤਾ ਆਉਂਦਾ, ਉਹ ਤਾਬਿਆ ਬਹਿ ਕੇ ਸੌਂ ਜਾਂਦਾ ਉੱਥੇ, ਕਿਉਂਕਿ ਲੱਗਿਆ ਹੁੰਦਾ ਪੱਖਾ। ਗਟਾਰਾਂ ਆਉਂਦੀਆਂ ਨੇ ਅੰਦਰ, ਜਿਹੜਾ ਪ੍ਰਸ਼ਾਦ ਪਿਆ ਗਟਾਰਾਂ, ਉਹ ਪ੍ਰਸ਼ਾਦ ਖਾਈ ਜਾਂਦੀਆਂ। ਕਹਿੰਦਾ ਮੈਨੂੰ ਕਿੰਨੀ ਵਾਰ ਕਹਿ ਲਿਆ। ਫਿਰ ਮੈਂ ਸੈਕਟਰੀ ਨੂੰ ਕਿਹਾ ਵੀ ਹੁਣ ਕਥਾ 'ਚ ਬੋਲਾਂ ਜਾਂ ਇੱਦਾਂ ਹੀ ਦਰਵਾਜ਼ੇ ਲਵਾ ਦੋਂਗੇ। ਕਹਿੰਦਾ ਜੀ ਲਵਾ ਦਿੰਦੇ ਹਾਂ। ਮੈਂ ਤੁਹਾਡੀ ਅਕਲ ਕਿੱਥੇ ਗਈ ਆ ਘਾ ਚਰਨ, ਗੁਰਦੁਆਰੇ 'ਚ ਕੁੱਤਾ ਆ ਕੇ ਤਾਬਿਆ ਬਹਿੰਦਾ। ਜੇ ਕੋਈ ਹੋਰ ਬੇਅਦਬੀ ਕਰਦੇ ਗੁਰੂ ਗ੍ਰੰਥ ਸਾਹਿਬ ਦੀ, ਉੱਥੇ ਤੁਸੀਂ ਧਰਨੇ ਲਾ ਲਾ ਬਹਿੰਦੇ ਹੋ। ਆਹ ਬੇਅਦਬੀ ਨਹੀਂ ਹੈ। 8-8 10-10 ਗੁਰਦੁਆਰੇ ਵੀ ਹੁਣ ਬਣਾਉਣੇ, ਬੇਅਦਬੀ ਨਹੀਂ ਹੈ। ਬਾਬਾ ਆਤਰ ਸਿੰਘ ਦੇ ਜੀਵਨ ਨੂੰ ਪੜ੍ਹੋ, ਬਹੁਤ ਮੈਂ ਚੀਜ਼ਾਂ ਅੱਜ ਸਿੱਖੀਆਂ ਉੱਥੋਂ।
अज तो 40 साल पहला पढ़िया सी जीवन उदो दा सारा दिमाग चो निकल गया। दोबारा फिर रिपीट कर रहा हूं मैं, पर हैरान होने भी बड़िया अइयां चीजा मिल गई जेड़िया चीजा कितों लभदियां ही नहीं है। ते ए बाबा जी बाबा अतर सिंह जी 12 घंटे ताबिया बहदे सी, हुण किसे नूं बिठाओ तां ताबिया। अज उत्थे कौरेयाण भी भाई जस्सा सिंह जी कहिंदे भी कहने जिन्ना कठ लंगर च है कुरबल कुरबल इत्थे ज्यादा ही रौला है, दीवान तो थोड़ी संगत है। कहिंदे इह कारण की है रौला इन्ना क्यों। मैं जस्सा सिंह जी इह भावना नहीं है, प्रेम नहीं है मन च। प्रेम भावना होर चीज हुंदी है, भाओ भगती अड भाई महाराज कहिंदे आ इक डल्ला कहिंदा जी इह बंदूक लियांदी है कहिंदे हल्या खड़ मूहरे लै एवें ऐ मरना ਕਿਤੇ ਲੜਾਈ ਲੜੂ ਹੋਵੇ ਫਿਰ ਤਾਂ ਮਰ ਜਾਈਏ। ਸਾਹਮਣੇ ਜਦੋਂ ਕਹਿੰਦੇ ਖੜ ਬਈ ਖੜੇ ਨਹੀਂ ਮਹਾਰਾਜ ਐ ਨਹੀਂ ਖੜ ਹੁੰਦਾ। ਅੱਛਾ ਹੁਣ ਦੇਖੋ ਇਹ ਸੀ ਦੂਜਾ ਭਾਈ, ਹੁਣ ਦੇਖੋ ਭਾਵਨਾ ਵਾਲਾ ਬੰਦਾ ਕਹਿੰਦੇ ਜਾਂ ਫਿਰ ਸਾਡੇ ਸਿੱਖਾਂ ਨੂੰ ਕਹਿ ਵੀ ਮਹਾਰਾਜ ਨੇ ਬੰਦੂਕ ਪਰਖਣੀਆਂ ਪੱਗਾਂ ਹੱਥ ਚ ਫੜੀਆਂ ਉਹ ਭੱਜੇ ਹੀ ਆਉਂਦੇ ਪਿਓ ਪੁੱਤ। ਅੱਜ ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਹੈ, ਤਖ਼ਤ ਸਾਹਿਬ ਦੇ ਸੱਜੇ ਪਾਸੇ ਗੁਰਦੁਆਰਾ ਭਾਈ ਵੀਰ ਸਿੰਘ ਧੀਰ ਸਿੰਘ ਉਹ ਆ ਕੇ ਖੜ ਗਏ ਜੀ। ਮਹਾਰਾਜ ਮੇਰੇ ਗੋਲੀ ਮਾਰੋ, ਉਹ ਕਹਿੰਦਾ ਮੇਰੇ ਮਾਰੋ, ਕਿਉਂਕਿ ਸੌਦਾ ਬੜਾ ਸਸਤਾ ਸੀ ਇਹ। ਜਦ ਗੋਲੀ ਮਾਰਨੀ ਹੈ ਨਿਗਾਹ ਵੀ ਜਾਣੀ ਹੈ। ਕਿਰਪਾ ਕਟਾਖ ਹੈ ਬਲੋਕਨ ਕੀਨੋ ਦਾਸ ਕਾ ਦੁੱਖ ਬਿਦਾਰਿਆ, ਵੀ ਦੇਖਣਗੇ ਵੀ ਇਹ ਨਿਗਾਹ ਜੇ ਇਹਨਾਂ ਦੀ ਗੋਲੀ ਨਾਲ ਸ਼ਹੀਦ ਹੋ ਗਏ ਸਾਡਾ ਸੱਚ ਖੰਡ ਜਾਵਾਂਗੇ। ਉਹਨਾਂ ਦੇ ਅੰਦਰ ਇੱਕ ਭਾਵਨਾ ਸੀ, ਉਹ ਜਦ ਤੀਰ ਮਾਰਦੇ ਸੀ ਮੂਹਰੇ 1.25 ਤੋਲਾ ਸੋਨਾ ਲੱਗਿਆ ਹੁੰਦਾ ਸੀ ਖੱਫਣ ਵਾਸਤੇ, ਉਹ ਜਿਹਦੇ ਤੀਰ ਵੱਜ ਗਿਆ ਬਾਜਾਂ ਵਾਲੇ ਦਾ ਉਹ ਸਿੱਧਾ ਬਹਿਸ਼ਤਾਂ ਨੂੰ ਜਾਂਦਾ ਸੀ ਤੁਰਕ। ਸੋ ਇਸ ਕਰਕੇ ਫਿਰ ਉਸ ਵਾਸਤੇ ਇਹ ਜਿਹੜੀ ਚੀਜ਼ ਹੈ ਵੀ ਸਿੰਘ ਭਾਵਨਾ ਵਾਲੇ ਹੋਣ ਕਰਕੇ ਕਹਿੰਦੇ ਸਾਡੀ ਭਾਵਨਾ ਸਾਨੂੰ ਗੋਲੀ ਮਹਾਰਾਜ ਐਂ ਕਰਨ ਨੂੰ ਐਂ ਹੋ ਜਾਣ, ਮਹਾਰਾਜ ਐਂ ਕਰਨ ਨੂੰ ਤਾਂ ਨੂੰ ਹੋ ਜਾਣ, ਥੱਲੇ ਨੂੰ ਕਰਨ ਨੂੰ ਝੁੱਕ ਜਾਣ। ਕਿੰਨੀ ਦੇਰ ਐਂ ਚੱਲਦਾ ਰਿਹਾ, ਸਤਿਗੁਰਾਂ ਨੇ ਤਾਂ ਨੂੰ ਗੋਲੀ ਕੱਢਤੀ। ਪਰ ਗੁਰੂ ਸਾਹਿਬ ਕਹਿੰਦੇ ਜਾਓ ਦੋਨੋਂ ਹੀ ਨਿਹਾਲ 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 ਤਰ ਗਏ ਦੋਵੇਂ। ਇਹ ਭਾਵਨਾ ਹੈ, ਭਾਵਨਾ ਨੂੰ ਪੈਦਾ ਕਰੋ ਆਪਣੇ ਮਨਾਂ ਅੰਦਰ।